ਟੌਰ ਵੀ ਆ, ਬੜਕ ਵੀ ਆ, ਨਾਮ ਵੀ ਆ, ਸ਼ੋ ਵੀ ਆ, ਰਿਪੇਅਰ ਵੀ ਹੈ ਨਹੀਂ, ਤੇਲ ਖਰਚਾ ਵੀ ਘੱਟ ਆ, ਸਪੇਅਰ ਪਾਰਟ ਵੀ ਸੌਖਾ ਮਿਲਦਾ। ਮਤਲਬ ਕਿਹੜੀ ਚੀਜ਼ ਆ ਜਿਹੜੀ ਆਪਾਂ ਕਹਿ ਲਈਏ ਕਿ ਉਹਦੇ 'ਚ ਹੈ ਨਹੀਂ। ਜਿੱਥੇ ਆਪਾਂ ਕਹਿ ਲਈਏ ਵੀ ਇਹਦੀ ਚਾਹ ਨਹੀਂ ਮਿਲਦਾ, ਉੱਥੇ ਆਪਾਂ ਦੂਜੇ ਪਾਸੇ ਜਾਂਦੇ ਹਾਂ, ਇਹਦੇ 'ਚ ਸਭ ਕੁਝ ਮਿਲਦਾ। ਭੱਜਣ ਹੀ ਨਹੀਂ ਦਿੰਦਾ ਕਿਸੇ ਪਾਸੇ। ਹਾਂ, ਉਹ ਕਿਸੇ ਪਾਸੇ ਤੁਹਾਨੂੰ ਟੌਰ ਵਾਲੇ ਪਾਸੋਂ ਨਹੀਂ ਭੱਜਣ ਦਿੰਦਾ, ਬੜਕ ਵਾਲੇ ਪਾਸੋਂ ਨਹੀਂ ਭੱਜਣ ਦਿੰਦਾ, ਤੇਲ ਵਾਲੇ ਪਾਸੋਂ ਨਹੀਂ ਭੱਜਣ ਦਿੰਦਾ, ਰਿਪੇਅਰ ਵਾਲੇ ਪਾਸੋਂ ਨਹੀਂ ਭੱਜਣ ਦਿੰਦਾ। ਬੰਦਾ ਉਹਦੇ 'ਚ ਭੱਜੂ, ਬੰਦਾ ਫੇਰ ਹੀ ਦੂਜੀ ਚੀਜ਼ ਚੁਣੂ ਨਾ, ਉਹਦੇ 'ਚ ਇੱਕ ਚੀਜ਼ ਮਿਲੂਗਾ।